पाँच मिनट देख देख पेशेंट साढ़े ने केवल कृष्ण जी इन्होंने गोडे दर्द है पिछले 20 दिनों तो और एक्सरे करने तो बाद पता लग गया थोड़ा फ्लूड हो गया और फ्लूड कट के आप थोड़ी एडजस्टमेंट कराएंगे और फिर देखते हैं कि रिजल्ट आता है। दर्द कितना का केवल जी काफी है तो हम दिक्कत आती है बस मिलते हैं आप इलाज तो बाद देखते हैं इलाज करने तो बाद की रिजल्ट आता कितना भी मंगता फ्लूइड ड्रेन करांगे ਆਪਾਂ ਵਾਹਿਗੁਰੂ ਕੇਵਲ ਜੀ ਇੰਨਾ ਦਰਦ ਨਹੀਂ ਮੰਨਣਾ ਆਪਾਂ ਰੱਬ ਦਾ ਨਾਮ ਲੈਣਾ ਬਸ ਕ੍ਰਿਸ਼ਨ ਕਰੀ ਜਾਣਾ ਆਪਾਂ ਕੇਵਲ ਕ੍ਰਿਸ਼ਨ ਜੀ ਭਗਵਾਨ ਕ੍ਰਿਸ਼ਨ ਦਾ ਨਾਮ ਲਈ ਚੱਲੋ ਉਹਦੇ ਨਾਮ ਤਾਂ ਵੈਸੇ ਹੀ ਕ੍ਰਿਸ਼ਨ ਆਉਂਦਾ ਉਹ ਬੜੇ ਆਲਮੋਸਟ ਆਪਾਂ 50-60 ਟੇਬਲ ਇਹਨਾਂ ਦਾ ਜਿਹੜਾ ਫਲੂਇਡ ਔਰ ਡਰੇਨ ਕੀਤਾ ਔਰ ਡਰੇਨ ਤੋਂ ਬਾਅਦ ਥੋੜੀ ਜਿਹੀ ਆਪਾਂ ਐਡਜਸਟਮੈਂਟ ਕਰਾਂਗੇ ਨੀ ਦੀ ਔਰ ਫਿਰ ਦੇਖਦੇ ਆਪਾਂ ਨੂੰ ਕੀ ਰਿਜ਼ਲਟ ਆਉਂਦਾ ਪੇਸ਼ੈਂਟ ਦੇ ਵਿੱਚ ਕੀ ਇਹ ਪੇਸ਼ੈਂਟ ਦੱਸੂਗਾ ਆਪਾਂ ਨੂੰ ਤੁਰ ਕੇ ਕੀ ਰਿਜ਼ਲਟ ਆ ਰਿਹਾ ਆਪਣਾ ਦੋ ਨੀ ਡ੍ਰੌਪ ਦੇ ਨੀ ਡ੍ਰੌਪ उसके देखो कि नाइन से 10 12 ऐसे 9 लग ठीक है कितना का दर्द होया ਹੁਣ ਬਹੁਤ ਘੱਟ ਹੈ कितना घट गया समझो कितने परसेंट घट गया ਅੱਗੇ 100% ਤੋਂ ਹੁਣ 10% 10% रह गया 80-85% घट गया ਹਾਂਜੀ लंग घट गया ਹਾਂਜੀ और ये ਆਪਾਂ ਇਹਨਾਂ ਦਾ ਜਿਹੜੀ ਐਡਜਸਟਮੈਂਟ ਕੀਤੀ ਪਲੱਸ ਫਲੂਇਡ ਟ੍ਰੇਨ ਕੀਤਾ ਫਲਿੱਪਕਾਰਟ ਦੀ ਦੇ ਵਿੱਚ ਔਰ ਉਸ ਤੋਂ ਬਾਅਦ ਆਪਾਂ ਆਪਣੇ ਕਾਰਡ ਐਡਜਸਟਮੈਂਟ ਕੀਤੀ ਆ ਔਰ ਆਪਣਾ ਪੇਜ ਚੱਲ ਗਿਆ